ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਨਿਊਜ਼ ਤੇ ਮੈਂ ਤੁਹਾਡਾ ਨਾਲ ਰਮਨ ਬਾਜਵਾ। ਖਬਰਾਂ ਦਾ ਆਗਾਜ਼ ਕਰਾਂਗੇ ਪਰ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਉੱਤਰੀ ਕੋਰੀਆ ਨੇ ਅਮਰੀਕਾ ਨੂੰ ਕਰਾਰਾ ਜਵਾਬ ਦੇਣ ਦੀ ਦਿੱਤੀ ਧਮਕੀ। ਅਨਾਜ ਸੌਦੇ ਨੂੰ ਮੁਅੱਤਲ ਕਰਨ ਬਾਰੇ ਰੂਸ ਨੇ ਰੱਖਿਆ ਆਪਣਾ ਪੱਖ। ਸ਼ਿਕਾਗੋ ਵਿੱਚ ਹੋਈ ਗੋਲੀਬਾਰੀ, 3 ਬੱਚਿਆਂ ਸਮੇਤ 14 ਲੋਕ ਜ਼ਖਮੀ। ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਤੇ ਵਿਰੋਧੀ ਧਿਰ ਦੇ ਨੇਤਾ ਪੀਅਰੇ ਪੋਲੀਏਵਰ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਉੱਤਰੀ ਕੋਰੀਆ ਨੇ ਦੱਖਣੀ ਕੋਰੀਆ ਨਾਲ ਸਾਂਝੇ ਫੌਜੀ ਅਭਿਆਸ ਲਈ ਅਮਰੀਕਾ ਦੀ ਆਲੋਚਨਾ ਕੀਤੀ ਹੈ। ਉੱਤਰੀ ਕੋਰੀਆ ਦਾ ਦਾਅਵਾ ਹੈ ਕਿ ਇਹ ਸੰਭਾਵੀ ਹਮਲੇ ਲਈ ਇੱਕ ਚਾਲ ਹੈ ਅਤੇ ਉਸਨੇ ਅਮਰੀਕਾ ਨੂੰ ਇਸ ਦੇ ਜਵਾਬ ਲਈ ਚੇਤਾਵਨੀ ਦਿੱਤੀ ਹੈ। ਉੱਤਰੀ ਕੋਰੀਆ ਦਾ ਬਿਆਨ ਉਸ ਸਮੇਂ ਆਇਆ ਜਦੋਂ ਅਮਰੀਕਾ ਅਤੇ ਦੱਖਣੀ ਕੋਰੀਆ ਨੇ ਲੜਾਕੂ ਜਹਾਜ਼ਾਂ ਨਾਲ ਹਵਾਈ ਅਭਿਆਸ ਕੀਤਾ। ਇਨ੍ਹਾਂ ਵਿੱਚ F-35 ਲੜਾਕੂ ਜਹਾਜ਼ ਵੀ ਸ਼ਾਮਲ ਰਹੇ। ਯੂਕਰੇਨ ਨਾਲ ਅਨਾਜ ਸੌਦੇ ਨੂੰ ਮੁਅੱਤਲ ਕਰਨ ਤੇ ਰੂਸ ਨੇ ਆਪਣਾ ਪੱਖ ਸਪਸ਼ਟ ਕੀਤਾ ਹੈ। ਸੰਯੁਕਤ ਰਾਸ਼ਟਰ ਵਿੱਚ ਰੂਸ ਦੇ ਰਾਜਦੂਤ ਵੈਸਿਲੀ ਨੇਬੈਂਜ਼ੀਆ ਨੇ ਯੂਕਰੇਨ ਤੇ ਕਾਲੇ ਸਾਗਰ ਸ਼ਿਪਿੰਗ ਕੋਰੀਡੋਰ ਦੀ ਵਰਤੋਂ ਕਰਦਿਆਂ ਉਸ ਦੇ ਬੇੜੇ ਵਿਰੁੱਧ ਫੌਜੀ ਅਤੇ ਇਸ ਨੂੰ ਨੁਕਸਾਨ ਪਹੁੰਚਾਉਣ ਦੇ ਉਦੇਸ਼ ਨਾਲ ਵਿਸ਼ਵ ਮੰਡੀਆਂ ਤੱਕ ਅਨਾਜ ਪਹੁੰਚਾਉਣ ਦੀ ਕੋਸ਼ਿਸ਼ ਕਰਨ ਦਾ ਦੋਸ਼ ਲਗਾਉਂਦਿਆਂ ਕਿਹਾ ਕਿ ਇਹੀ ਕਾਰਨ ਹੈ ਕਿ ਉਸਨੇ ਅਨਾਜ ਦੇ ਸੌਦੇ ਨੂੰ ਮੁਅੱਤਲ ਕੀਤਾ ਹੈ। ਰੂਸ ਨੇ ਨਾਲ ਹੀ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਉਸ ਦੀ ਮਨਜ਼ੂਰੀ ਤੋਂ ਬਿਨਾਂ ਜਹਾਜ਼ਾਂ ਦੀ ਆਵਾਜਾਈ ਦੀ ਇਜਾਜ਼ਤ ਨਹੀਂ ਦੇਵੇਗਾ। ਰੂਸ ਨੇ ਅਮਰੀਕਾ ਦੀ ਵਿਚੋਲਗੀ ਰਾਹੀਂ ਯੂਕਰੇਨ ਤੋਂ ਅਨਾਜ ਨੂੰ ਵਿਸ਼ਵ ਮੰਡੀਆਂ ਤੱਕ ਪਹੁੰਚਾਉਣ ਲਈ ਸਮਝੌਤਾ ਕੀਤਾ ਸੀ। ਰੂਸ ਨੇ ਹਮਲਿਆਂ ਦਾ ਦੋਸ਼ ਲਗਾਉਂਦੇ ਹੋਏ ਯੂਕਰੇਨ ਤੋਂ ਅਨਾਜ ਬਰਾਮਦ ਕਰਨ ਦੇ ਸੌਦੇ ਨੂੰ ਮੁਅੱਤਲ ਕਰਨ ਦਾ ਐਲਾਨ ਕੀਤਾ ਹੈ। ਸ਼ਿਕਾਗੋ ਦੇ ਗਾਰਫੀਲਡ ਪਾਰਕ ਇਲਾਕੇ ਵਿੱਚ ਹੈਲੋਵੀਨ ਰਾਤ ਨੂੰ ਹੋਈ ਗੋਲੀਬਾਰੀ ਵਿੱਚ 3 ਬੱਚਿਆਂ ਸਮੇਤ ਘੱਟੋ-ਘੱਟ 14 ਲੋਕ ਜ਼ਖਮੀ ਹੋ ਗਏ। ਘਟਨਾ ਵਿੱਚ 3, 11 ਅਤੇ 13 ਸਾਲ ਦੇ 3 ਨਾਬਾਲਗ ਜ਼ਖਮੀ ਹੋਏ ਨੇ। ਬਾਕੀ ਪੀੜਿਤ ਬਾਲਕ ਨੇ ਤੇ ਉਹਨਾਂ ਦੀ ਉਮਰ 30 ਤੋਂ 50 ਸਾਲ ਦੇ ਵਿਚਕਾਰ ਹੈ। ਘਟਨਾ ਦੀ ਵੀਡੀਓ ਵੀ ਬਣਾਈ ਗਈ ਹੈ ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸ਼ੁਰੂਆਤੀ ਜਾਂਚ ਤੋਂ ਭੀੜ ਤੇ ਅੰਨ੍ਹੇਵਾਹ ਗੋਲੀਬਾਰੀ ਕਰਦੇ ਇੱਕ ਵਿਅਕਤੀ ਨੂੰ ਦੇਖਿਆ ਗਿਆ। ਘਟਨਾ ਦੇ ਪਿੱਛੇ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ। ਅਜੇ ਤੱਕ ਕਿਸੇ ਨੂੰ ਵੀ ਹਿਰਾਸਤ ਵਿੱਚ ਨਹੀਂ ਲਿਆ ਗਿਆ। ਤੇ ਰੁਕ ਕਰ ਲੈਣੇ ਕੈਨੇਡਾ ਜਗਤ ਦੀਆਂ ਕੁਝ ਖਾਸ ਖਬਰਾਂ ਵੱਲ। ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਅਤੇ ਵਿਰੋਧੀ ਧਿਰ ਦੇ ਨੇਤਾ ਪੀਅਰੇ ਪੋਲੀਏਵਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਲਿਬਰਲਾਂ ਤੇ ਨਿਸ਼ਾਨੇ ਸਾਧੇ ਗਏ। ਪੋਲੀਏਵਰ ਨੇ ਨਿਸ਼ਾਨਾ ਸਾਧੇ ਕਿਹਾ ਕਿ ਲਿਬਰਲ ਸਰਕਾਰ ਦੇ ਬੇਕਾਬੂ ਖਰਚੇ ਅਤੇ ਗੈਰ ਜ਼ਿੰਮੇਵਾਰਾਨਾ ਰਾਜਨੀਤੀ ਦੇ ਨਤੀਜੇ ਵਜੋਂ ਮਹਿੰਗਾਈ ਦੁਆਰਾ ਸੰਚਾਲਿਤ ਜੀਵਨ ਸੰਕਟ ਪੈਦਾ ਹੋਇਆ ਹੈ। ਤੇਜ਼ੀ ਨਾਲ ਵਧ ਰਹੀਆਂ ਕੀਮਤਾਂ ਕੈਨੇਡੀਅਨਸ ਲਈ ਆਪਣੀ ਰੋਜ਼ਾਨਾ ਜ਼ਿੰਦਗੀ ਨੂੰ ਜੀਣਾ ਹੋਰ ਮਹਿੰਗਾ ਬਣਾ ਰਹੀਆਂ ਨੇ। ਗੈਸ ਦੀਆਂ ਕੀਮਤਾਂ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ। ਪੋਲੀਏਵਰ ਨੇ ਇਹ ਵੀ ਕਿਹਾ ਕਿ ਉਸ ਦੀ ਕੰਜ਼ਰਵੇਟਿਵ ਪਾਰਟੀ ਕਾਰਬਨ ਟੈਕਸ ਨੂੰ ਖਤਮ ਕਰਨ, ਰੋਕਣ ਵਰਗੇ ਆਮ ਸੈਂਟ ਹੱਲਾਂ ਦਾ ਪ੍ਰਸਤਾਵ ਕਰ ਰਹੀ ਹੈ। ਪੋਲੀਏਵਰ ਨੇ ਕਿਹਾ ਕਿ ਲਿਬਰਲ NDP ਗੱਠਜੋੜ ਮਿਹਨਤੀ ਕੈਨੇਡੀਅਨਾਂ ਦੇ ਹਿੱਤਾਂ ਅਤੇ ਭਲਾਈ ਦੇ ਵਿਰੁੱਧ ਕੰਮ ਕਰਦਾ ਹੈ। The economy is a disaster. We have 40-year highs in inflation. Interest rates are rising faster than any time in the last 3 decades. 1.5 million people visited Canada's food banks in 1 month. We have 35-year-olds living in their parents' basements because, according to RBC, it takes a greater share of the average Canadian's paycheck to make monthly payments on the average home than at any time in recorded history. And there is great fear that all of the debt accumulated under the Trudeau government in households, businesses, and governments may now be a crisis as rates rise and the cost of servicing that debt goes up. This is Justin Trudeau's economy. This is 7 years of Justin Trudeau. He has given us the highest inflation in 40 years, the fastest rise in interest rates, young people who can't find a place to live. He has given us record food bank use. He has forced single mothers to put water in their children's milk because they cannot afford their groceries. That is Justin Trudeau's record. How has he done this? Well, the cost of government is driving up the cost of living. $500 billion of inflationary deficits funded by money printing means more dollars chasing fewer goods, which bids up prices. Inflationary taxes, like the carbon tax, increases the cost for businesses and workers to make the goods we buy. The more Liberals spend, the more things cost. It is Justin-flation. And they continue. We see more and more spending, and a plan by the Trudeau government
with the support of his coalition partner in the NDP, to triple the carbon tax at a time when home heating bills are expected to go up 100% this coming winter. This is no time to triple the carbon tax. The Conservatives have been fighting tooth and nail against these tax and spending increases. Today I wrote the Minister of Finance and told her that our opposition Conservatives have a very simple demand for the fall economic update. Stop the inflationary deficits. Stop the tax increases. Canadians cannot afford to pay any more. That means putting pressure on local government gatekeepers at city halls across the country to speed up and lower the cost of building permits. Right now, we have the fewest homes per capita of any country in the G7. Why? Because it takes 6-7 years to get building permits, and so no one can get anything built. We should be the fastest place in the OECD to get a building permit, and I'm going to sell off the 15% of the 37,000 federal buildings to convert it into housing, so we have more homes for our youth. We need to get out of the way of our energy sector by removing the anti-energy laws so that our oil and gas and resource sector can produce more energy here at home, and that will make it more affordable for our consumers and more paychecks for our people. And finally, we need to remove the taxes, the tariffs, and the excessive red tape off our farmers so that they can produce more affordable Canadian-made food. I find it interesting that Trudeau says that Russia's invasion of Ukraine is the reason we have inflation. Well, first of all, we have less than 0.3% of Canada's trade is with Russia and Ukraine. But we don't need Russia and Ukraine for anything. In fact, the things they produce, food and energy, are things we have right here. So if we're dependent on Russia and Ukraine for food and energy, what's wrong with this country? We have the second biggest supply of oil on planet Earth. We have 1,300 trillion cubic feet of natural gas. We have the 6th most farmland per capita in the world. Why aren't we growing our own food and producing our own energy? And the reason is because the government is standing in the way with rules, taxes, and tariffs that are making it too expensive to do that. So get the government out of the way, remove the gatekeepers so that we can build more homes, grow more food, produce more Canadian energy. But none of this matters if we do not have safe streets. Our streets are increasingly ruled by gangsters and gun smugglers who are destroying our neighborhoods in all the big cities of the country. The shootings in Toronto, Vancouver, Montreal, the tent cities that have overtaken our streets since Justin Trudeau became Prime Minister. He has made it easy for people to get dangerous drugs. He's even funded some of these drugs. And he's lowered the penalties for the violent criminals who bring the drugs and the crime to our neighborhoods. We all believe that a young person who makes a mistake in their youth should have a chance to get rehabilitated and start over again. But when we see offenders who've committed 40, 50, 60 offenses, convicted again and again and again, released back into the neighborhoods to kill our people, then that is a threat to public safety. We saw it in Saskatchewan where the mass stabbing rampage, the killers had already been convicted almost 50 times. Why were they on the street? Justin Trudeau's weak laws have allowed repeat, prolific, violent offenders back on the streets. Instead of going after law-abiding, licensed, vetted, and trained firearms owners, the Prime Minister should put the money into securing our border to stop the inflow of illegal guns that Toronto police say are responsible for 80% of the gun crime. Seal the border, put the criminals in jail, and invest in early intervention in our youth to help them avoid a life of gang and guns. That is the solution. Right now we have a 32% increase in gun crime and violence under Justin Trudeau. His policies have failed. It's time for a new approach. We need a change. I'm running for Prime Minister to put you back in charge of your life and make Canada the freest nation on earth. And with that, I'd like to turn it over to my Shadow Minister of Finance, Jas Raj. Thank you. Under Justin Trudeau, it's harder for people to even get to Canada because the immigration system is more broken than ever, causing more mental health issues in people that are wanting to get here. People wanting to get reunited with their loved ones are going through immense mental pressures. And on top of that, our businesses are suffering because they can't get the labor that they need in order to fill the labor crisis that's going on in this country.
If we look at the people that are living here, they're hit with the cost of living crisis that Justin Trudeau has created, like Keir said, that borrowing all this money has driven the cost up of everything. And those that want to leave to take a break can't even get a passport because that's broken too. So the people that are wanting to come here, the people that are living here, and those that want to leave are under immense pressures right now. And more than ever, almost 50% of the people, newcomers that come to this country, don't want to live here anymore because they don't see a future for themselves anymore. And this is the Canada under Justin Trudeau. Pierre Poilievre, our new Conservative leader, has humble beginnings. He understands what Canadians are going through because he's been through those tough times. A born and bred Calgarian who came up from very, very humble beginnings with almost nothing, and today stands as our future Prime Minister of Canada. And he wants to see that everyone, whether you're a newcomer or you live here, have that same opportunity to live the Canadian dream that many of us in this room got to see, that we got to see. So thank you so much for being here with us. Thank you to our leader for always being himself, making himself very accessible to everybody and understanding the pains of everyday Canadians. Jasraj Singh Hallan, Member of Parliament, Kalki Force Lawn to the Shadow Minister Finance ਦਾ ਅੱਜ ਅਸੀਂ ਇੱਥੇ ਮਿਸਿਸਾਗਾ ਆਏ ਹੋਏ ਹਾਂ। ਮੇਰੇ ਨਾਲ ਹੈਗੇ ਆ ਸਾਡੇ ਕਰੰਟ ਲੀਡਰ ਤੇ ਫਿਊਚਰ ਪ੍ਰਾਈਮ ਮਿਨਿਸਟਰ ਪੀਅਰ ਪੋਲੀਐਵ, ਨਾਲ ਦੇ ਨਾਲ ਸਾਡੇ ਡੈਪੂਟੀ ਵੀ ਲੀਡਰ ਹੈਗੇ ਆ ਮੈਲਿਸਾ ਲੈਂਸਮੈਨ। ਅਸੀਂ ਤਾਂ ਹੀ ਇੱਥੇ ਆਏ ਹਾਂ, ਆਊਟਰੀਚ ਕਰਨ ਵੀ ਆਏ ਹਾਂ ਤੇ ਜਿਹੜੇ ਲੋਕਾਂ ਦੇ ਸਵਾਲ ਨੇ ਉਹ ਆਨਸਰ ਕਰਨ ਆਏ ਆ ਵੀ ਜੇ ਸਾਡੀ ਸਰਕਾਰ ਅੱਜ ਦੀ ਡੇਟ ਵਿੱਚ ਬਣਦੀ ਆ, ਅਸੀਂ ਕੰਟਰੀ ਨੂੰ ਕਿਵੇਂ ਚਲਾਵਾਂਗੇ। ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ ਕੰਟਰੀ ਦੇ ਵਿੱਚ। ਜਿਹੜਾ ਨਿਊ ਕਮਰ ਵੀ ਆਉਂਦਾ ਇੱਥੇ, ਕੋਈ ਵੀ ਇਮੀਗ੍ਰੈਂਟ ਆ ਰਿਹਾ, ਉਹਨੂੰ ਤਾਂ ਸਰਵਾਈਵ ਨਹੀਂ ਹੋ ਰਿਹਾ, ਤੇ ਜਿਹੜੇ ਸਟੂਡੈਂਟ ਵੀ ਨੇ ਉਹ ਵੀ ਬਹੁਤ ਜ਼ਿਆਦਾ ਸਫਰ ਕਰ ਰਹੇ ਨੇ। ਇਮੀਗ੍ਰੇਸ਼ਨ ਬੈਕਲੌਗਸ ਦੀ ਤਾਂ ਅੰਤ ਨਹੀਂ। ਐਂਡ ਸੋ ਜੇ ਸਾਡੀ ਸਰਕਾਰ ਬਣਦੀ ਆ ਪੀਅਰ ਪੋਲੀਐਵ ਦੇ ਥੱਲੇ, ਅਸੀਂ ਇਹ ਚੀਜ਼ਾਂ ਨੂੰ ਠੀਕ ਕਰਾਂਗੇ। ਜਿਹੜਾ ਡੈਟ ਆ, ਜਿਹੜਾ ਖਰਚਾ ਆ ਕੈਨੇਡੀਅਨਸ ਦੇ ਸਿਰ ਤੇ, ਉਹਨੂੰ ਅਸੀਂ ਘਟਾਵਾਂਗੇ। ਜਿੰਨੀ ਵੇਸਟਫੁਲ ਪੈਸਾ ਲਿਬਰਲਸ ਵੇਸਟ ਕਰੀ ਜਾਂਦੀ ਆ, ਰੀਸੈਂਟਲੀ ਇੱਕ $54 ਮਿਲੀਅਨ ਇੱਕ ਐਪ ਤੇ ਉਹਨਾਂ ਨੇ ਜਿਹੜੇ ਖਰਚੇ ਆ, ਉਹ ਐਪ $250,000 ਦੇ ਵਿੱਚ ਬਣ ਸਕਦਾ ਸੀਗਾ। ਐਂਡ ਸੋ ਇਹੀ ਇੱਕ ਐਗਜ਼ਾਮਪਲ ਆ ਵੀ ਕਿੰਨੀ ਵੇਸਟਫੁਲ ਇਹ ਪੈਸੇ ਖਰਚ ਰਹੇ ਆ। ਸੋ ਜੇ ਪੋਲੀਐਵ ਦੀ ਸਰਕਾਰ ਬਣਦੀ ਆ, ਕੰਸਰਵੇਟਿਵ ਦੀ ਸਰਕਾਰ ਬਣਦੀ ਆ, ਅਸੀਂ ਇਹ ਚੀਜ਼ਾਂ ਨੂੰ ਟੈਕਲ ਕਰਾਂਗੇ। ਅਸੀਂ ਮੇਕ ਸ਼ੋਰ ਕਰਾਂਗੇ ਵੀ ਡੈਟ ਜਿਹੜਾ ਆ ਵੀ ਉਹ ਅਸੀਂ ਘਟਾਵਾਂਗੇ। ਥੈਂਕ ਯੂ। ਬਰੈਂਪਟਨ ਦੇ ਵਿੱਚ ਹੋਈਆਂ ਮਿਊਨਿਸਪਲ ਚੋਣਾਂ ਦੇ ਕੌਂਸਲਰ ਗੁਰਪ੍ਰਤਾਪ ਸਿੰਘ ਤੂਰ ਵੱਲੋਂ ਆਪਣੀ ਜਿੱਤ ਦੇ ਸ਼ੁਕਰਾਨੇ ਵਜੋਂ ਓਨਟਾਰੀਓ ਖਾਲਸਾ ਦਰਬਾਰ ਵਿਖੇ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਦੌਰਾਨ ਹਾਜ਼ਰ ਸੰਗਤ ਨੇ ਗੁਰਬਾਣੀ ਕੀਰਤਨ ਸਰਵਣ ਕੀਤਾ। ਇਸ ਮੌਕੇ ਤੇ ਗੁਰਪ੍ਰਤਾਪ ਦੇ ਕਈ ਕਰੀਬੀ ਰਿਸ਼ਤੇਦਾਰ ਵੀ ਮੌਜੂਦ ਰਹੇ। ਦੱਸ ਰਹੀ ਹੈ ਕਿ ਗੁਰਪ੍ਰਤਾਪ ਚੋਣਾਂ ਵਿੱਚ ਵਾਰਡ ਨੰਬਰ 9 ਅਤੇ 10 ਤੋਂ ਰੀਜਨਲ ਕੌਂਸਲਰ ਦੀ ਦਾਅਵੇਦਾਰ ਚੋਣ ਮੈਦਾਨ ਵਿੱਚ ਉਤਰੇ ਸਨ। ਗੁਰਪ੍ਰਤਾਪ ਵੱਲੋਂ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਗੁਰਪ੍ਰਤਾਪ ਸਿੰਘ ਤੂਰ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਦਾ ਅੱਜ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਤੁਹਾਡੇ ਸਾਥ ਦੇ ਨਾਲ ਹੀ ਇਹ ਜਿੱਤ ਪ੍ਰਾਪਤ ਕੀਤੀ ਹੈਗੀ ਹੈ ਕਿ ਰੀਜਨਲ ਕਾਉਂਸਲਰ ਵਾਰਡ 9 ਅਤੇ 10 ਦੀ ਜਿਹੜੀ ਸੀਟ ਜੋ ਹੈਗੀ ਆ, ਇਹ ਸਿਰਫ ਮੇਰੀ ਨਹੀਂ, ਇਹ ਸਾਰੀ ਵਾਰਡ ਦੀ, ਸਾਰੇ ਰੈਜ਼ੀਡੈਂਟਸ ਦੀ ਹੈਗੀ ਹੈ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਵੋਟ ਪਾਈ, ਸਾਡੇ ਨਾਲ ਕੈਂਪੇਨ ਦੇ ਵਿੱਚ ਆਏ, ਸਾਡੀ ਸਪੋਰਟ ਕੀਤੀ। ਇਹ ਤੁਹਾਡੇ ਸਾਰਿਆਂ ਦੀ ਜਿੱਤ ਹੈਗੀ ਹੈ। ਸਾਡੀ ਕਮਿਊਨਿਟੀ ਦੀ ਇਹ ਸੀਟ ਹੈਗੀ ਹੈ ਤੇ ਆਪਾਂ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਸਾਨੂੰ ਜਿਹੜੇ ਅਗਲੇ 4 ਸਾਲ ਆ, ਤੁਸੀਂ ਸਾਨੂੰ ਇੱਦਾਂ ਹੀ ਸਾਥ ਦਿੰਦੇ ਰਹੋ ਤਾਂ ਕਿ ਆਪਾਂ ਵੱਧ ਚੜ੍ਹ ਕੇ ਜਿਹੜੀ ਵੀ ਆਪਣੀ ਕਮਿਊਨਿਟੀ ਦੀ ਸੇਵਾ ਕਰ ਸਕਦੇ ਹਾਂ, ਵਾਰਡਸ 9 ਅਤੇ 10 ਦੀ ਜਾਂ ਆਪਣੇ ਸ਼ਹਿਰ ਬਰੈਂਪਟਨ ਦੀ, ਜਿੱਥੇ ਵੀ ਆਪਾਂ ਸਰਵਿਸ ਆਪਣੀ ਪ੍ਰੋਵਾਈਡ ਕਰ ਸਕਦੇ ਹਾਂ, ਆਪਾਂ ਹਮੇਸ਼ਾ ਵੱਧ ਚੜ੍ਹ ਕੇ ਤੁਹਾਡੇ ਮੂਹਰੇ ਆਈਏ ਤੇ ਸੇਵਾ ਕਰੀਏ। ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ ਜੀ। ਬੜੀ ਖੁਸ਼ੀ ਦੀ ਗੱਲ ਆ ਕਿ ਗੁਰਪ੍ਰਤਾਪ ਸਿੰਘ ਤੂਰ ਹੋਰੀ ਜਿਹੜੇ ਕਿ ਰੀਜਨਲ ਕੌਂਸਲ ਵਜੋਂ ਵਾਰਡਸ 9 ਅਤੇ 10 ਤੋਂ ਬਰੈਂਪਟਨ ਤੋਂ ਜਿੱਤੇ ਨੇ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਤੇ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਵੋਟਰਾਂ ਨੇ ਸੌਂਪੀ ਆ, ਉਸ ਨੂੰ ਤਨਦੇਹੀ ਨਾਲ ਨਿਭਾਉਣ ਲਈ ਅਰਦਾਸ ਕਰਨ ਦੇ ਬਾਬਤ ਉਹਦੇ ਵਾਬਸਤਾ ਅੱਜ ਇਹ ਅਖੰਡ ਪਾਠ ਸਾਹਿਬ ਜਿਹੜੇ ਪ੍ਰਾਰੰਭ ਕਰਵਾਏ ਗਏ ਸਨ ਤੇ ਅੱਜ ਉਹਨਾਂ ਦੇ ਭੋਗ ਪੈ ਰਹੇ ਨੇ। ਔਰ ਇੱਕ ਬੜੀ ਜ਼ਰੂਰਤ ਸੀ ਕਿ ਜੋ ਸਿੱਖ ਧਰਮ ਦਾ ਫਲਸਫਾ ਹੈ, ਸੋ ਕੋ ਮੰਦਾ ਆਖੇ ਜਿੱਥੇ ਮੇਰਾ ਜਾਨ, ਆਪਾਂ ਸਾਰੇ ਪੜ੍ਹਦੇ ਹਾਂ, ਇੱਕ ਵੱਡੀ ਚੇਂਜ ਦੀ ਇੱਥੇ ਜ਼ਰੂਰਤ ਸੀ। ਔਰ ਵੋਟਰਾਂ ਨੇ ਜਿਹੜੇ ਜੀ ਉਹ ਉਸ ਗੱਲ ਨੂੰ ਮਹਿਸੂਸ ਕਰਕੇ, ਔਰ ਇਹ ਪੜ੍ਹੇ ਲਿਖੇ ਨੌਜਵਾਨ, ਚਾਹੇ ਗੁਰਪ੍ਰਤਾਪ ਸਿੰਘ ਹੋਰੀ ਨੇ, ਚਾਹੇ ਹਰਕੀਰਤ ਸਿੰਘ ਹੋਰੀ ਨੇ, ਚਾਹੇ ਨਵਜੀਤ ਕੌਰ ਹੋਰੀ ਨੇ, ਔਰ ਨੌਨ ਈਗੋਇਸਟਿਕ ਜਿਹੜੇ ਕੌਂਸਲ ਦੇ ਵਿੱਚ ਭੇਜੇ ਨੇ,
ਔਰ ਸਾਰੇ ਬ੍ਰੈਂਪਟੋਨੀਅਨ ਜਿਹੜੇ ਨੇ ਜੀ ਵਧਾਈ ਦੇ ਹੱਕਦਾਰ ਨੇ ਔਰ ਲੈਟਸ ਹੋਪ ਫॉर द बेस्ट। ਉਮੀਦ ਹੈ ਕਿ ਇਹ ਗੁਰੂ ਆਸ਼ੇ ਦੇ ਅਨੁਸਾਰ ਕੰਮ ਕਰਦੇ ਰਹਿਣਗੇ। 20 ਸਾਲਾ ਗੁਰਸਾਗਰ ਸਿੰਘ ਨੇ ਮੌਂਟਰੀਅਲ ਦੇ ਵੈਸਟ ਆਈਲੈਂਡ ਵਿੱਚ ਇੱਕ ਖਾਲੀ ਇਮਾਰਤ ਦੇਖਣ ਤੋਂ ਬਾਅਦ ਇੱਕ ਆਰਕਿਡ ਬਣਾਉਣ ਦਾ ਫੈਸਲਾ ਕੀਤਾ ਹੈ ਜਿੱਥੇ ਨੌਜਵਾਨ ਆ ਕੇ ਸਮਾਂ ਬਿਤਾ ਸਕਣ। ਉਸ ਦਾ ਟੀਚਾ ਉਪਨਗਰਾਂ ਵਿੱਚ ਭਾਈਚਾਰੇ ਨੂੰ ਆਪਸ ਵਿੱਚ ਜੋੜਨਾ ਹੈ। ਸਤੰਬਰ ਦੇ ਮਹੀਨੇ ਇਸ ਦੀ ਸ਼ੁਰੂਆਤ ਕੀਤੀ ਗਈ ਸੀ ਜਿਸ ਦਾ ਮੁੱਖ ਟੀਚਾ ਨੌਜਵਾਨਾਂ ਲਈ ਨਾ ਸਿਰਫ ਜਗ੍ਹਾ ਬਣਾਉਣਾ ਹੈ ਸਗੋਂ ਇੱਕ ਕਮਿਊਨਿਟੀ ਤਿਆਰ ਕਰਨਾ ਵੀ ਹੈ। ਉਹ ਖੁਸ਼ ਹੈ ਕਿਉਂਕਿ ਕਮਿਊਨਿਟੀ ਦੇ ਲੋਕ ਉਸ ਇਮਾਰਤ ਨੂੰ ਦੇਖਣ ਆ ਰਹੇ ਨੇ, ਉਸ ਦੇ ਸੁਪਨੇ ਦਾ ਹਿੱਸਾ ਬਣ ਰਹੇ ਨੇ। ਕਰਨਾ ਚਾਹੁੰਦੇ ਆ ਵੀ ਇੱਥੇ ਬੱਚੇ ਆਣ, ਵੱਡੇ ਵੀ ਆਣ ਤੇ ਖੁਸ਼ੀਆਂ ਮਨਾਉਣ, ਗੇਮਾਂ ਖੇਡਣ। It's really old school. So what do you feel about that? Well, that's what I like. It's, reminiscent of the games that we used to play in arcades as opposed to all the 3D stuff. I get to see people just enjoy a moment, and it's rare to see people with joy nowadays. ਉਹਨਾਂ ਨੂੰ ਪਹਿਲਾਂ ਲੱਗਦਾ ਵੀ ਆਹ ਕੀ ਚੀਜ਼ ਆ, ਉਹਨਾਂ ਨੇ ਪਹਿਲਾਂ ਇਦਾਂ ਦਾ ਕਦੇ ਕਨਸੈਪਟ ਦੇਖਿਆ ਨਹੀਂ ਹੁੰਦਾ। ਆਰਕੇਡ ਤਾਂ ਬਥੇਰੇ ਥਾਵਾਂ 'ਚ ਹੈਗੇ ਆ ਪਰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਆਪਦੇ ਤਰੀਕੇ ਨਾਲ ਕਰੀਏ। ਇੱਥੇ ਬਹੁਤ ਆਰਟਿਸਟ ਵੀ ਕੰਮ ਕਰਦੇ ਆ, ਇੱਥੇ ਬਹੁਤ ਜਿਹੜੇ ਫੋਟੋਗ੍ਰਾਫੀ ਕਰਦੇ ਆ ਉਹ ਵੀ ਕੰਮ ਕਰਦੇ ਆ ਤੇ ਜੋ ਇੱਥੇ ਆਉਂਦੇ ਆ ਲੋਕ ਆਲੇ ਦੁਆਲੇ ਦੇਖਦੇ ਆ ਤੇ ਉਹਨਾਂ ਨੂੰ ਲੱਗਦਾ ਵੀ ਇਦਾਂ ਦੀ ਚੀਜ਼ ਅਸੀਂ ਕਦੇ ਦੇਖੀ ਹੀ ਨਹੀਂ। Every time I hung out with my friends, we'd be driving so far just to find something to do. Then we'd come home and be like, man, we just got to travel. So I don't feel like we always need to travel. We can just create a cool experience here. ਅਕਤੂਬਰ ਨੂੰ ਰਾਸ਼ਟਰੀ ਅਪਾਹਜਤਾ ਰੋਜ਼ਗਾਰ ਜਾਗਰੂਕਤਾ ਮਹੀਨੇ ਵਜੋਂ ਦੇਖਿਆ ਜਾਂਦਾ ਹੈ। ਇਸ ਮਹੀਨੇ ਦਾ ਟੀਚਾ ਕੈਨੇਡਾ ਵਿੱਚ ਅਪਾਹਜ ਵਿਅਕਤੀਆਂ ਨੂੰ ਨੌਕਰੀਆਂ ਤੇ ਰੱਖਣ ਦੇ ਸਕਾਰਾਤਮਕ ਨਤੀਜਿਆਂ ਪ੍ਰਤੀ ਜਾਗਰੂਕਤਾ ਵਧਾਉਣਾ ਹੈ। ਕੈਨੇਡਾ ਵਿੱਚ ਕੁਝ ਵਿਅਕਤੀਆਂ ਵੱਲੋਂ ਆਪਣੀ ਕਮਜ਼ੋਰੀ ਨੂੰ ਸਾਈਡ ਰੱਖ ਕੇ ਆਪਣੀ ਮੰਜ਼ਿਲ ਪਾਈ ਗਈ ਅਤੇ ਕਮਿਊਨਿਟੀ ਦਾ ਨਾਮ ਰੌਸ਼ਨ ਕੀਤਾ ਗਿਆ। ਇਸ ਸੰਬੰਧੀ ਇੱਕ ਅਧਿਆਪਕ ਅਰਸ਼ਦੀਪ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਸੋ ਮੇਰਾ ਨਾਮ ਅਰਸ਼ਦੀਪ ਹੈ ਤੇ ਮੈਂ ਟੋਰਾਂਟੋ ਯੂਨੀਵਰਸਿਟੀ ਦੇ ਓਨਟਾਰੀਓ ਇੰਸਟੀਚਿਊਟ ਫਾਰ ਸਟੱਡੀਜ਼ ਇਨ ਐਜੂਕੇਸ਼ਨ ਦੀ ਸੈਕੰਡ ਈਅਰ ਟੀਚਰ ਕੈਂਡੀਡੇਟ ਹੈਗੀ ਹਾਂ ਮਾਸਟਰਸ ਆਫ ਟੀਚਿੰਗ ਪ੍ਰੋਗਰਾਮ ਦੇ ਵਿੱਚ। ਵਾਧਾ ਸਾਰੇ ਜਰਨੀਜ਼ ਚਾਹੁੰਦੀਆਂ ਨੇ, ਮੇਰੀ ਜਰਨੀ 'ਚ ਵੀ ਵਾਧਾ ਤਾਂ ਜ਼ਰੂਰ ਆਈ ਪਰ ਉਹ ਵਾਧਾ ਕੁਝ ਇਸ ਤਰ੍ਹਾਂ ਸੀ ਕਿ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਕਿ ਮੈਂ ਆਪਣੀ ਡਿਸੇਬਿਲਿਟੀ ਤੋਂ ਇਲਾਵਾ ਵੀ ਹੈਗੀ ਹਾਂ ਤੇ ਬਹੁਤ ਕੁਝ ਅਚੀਵ ਕਰ ਸਕਦੀ ਹਾਂ। ਆਮ ਤੌਰ ਤੇ ਜਦੋਂ ਤੁਹਾਨੂੰ ਵੀਲ ਚੇਅਰ 'ਚ ਦੇਖਿਆ ਜਾਂਦਾ ਹੈ ਤੇ ਉਹ ਵੀਲ ਚੇਅਰ ਤੋਂ ਛੁੱਟ ਕੇ ਅੱਗੇ ਆਪਣੀ ਕਾਬਲੀਅਤ ਸਾਬਿਤ ਕਰਨਾ ਥੋੜਾ ਜਿਹਾ ਮੁਸ਼ਕਿਲ ਤੇ ਹੁੰਦਾ ਹੈ ਪਰ ਜੇ ਤੁਸੀਂ ਕਰ ਪਾਓ ਤੇ ਬਹੁਤ ਹੀ ਰਿਵਾਰਡਿੰਗ ਹੈਗਾ। ਮੇਰੇ ਹਾਈ ਸਕੂਲ ਦੇ ਪ੍ਰਿੰਸੀਪਲ ਨੇ ਮੈਨੂੰ ਰੈਕਗਨਾਈਜ਼ ਕੀਤਾ ਕਿ ਮੇਰੇ ਕੋਆਪ 'ਚ ਮੇਰੀ ਕਿੰਨੀ ਇਨਵੋਲਵਮੈਂਟ ਸੀਗੀ ਤੇ ਕਿੰਨਾ ਵਧੀਆ ਮੈਂ ਉੱਥੇ ਪਰਫਾਰਮ ਕੀਤਾ। ਤੇ ਦੂਸਰੇ ਹੋਰ ਜਦੋਂ ਮੈਂ ਉਸ ਸਕੂਲ 'ਚ ਵਾਪਸ ਵੋਲੰਟੀਅਰ ਕਰਨ ਗਈ ਉਹ ਕੁਝ 4 ਕਮਰਿਆਂ ਦਾ ਹਾਲਵੇ ਸੀ ਜਿੱਥੋਂ ਮੇਰੀ ਪ੍ਰਿੰਸੀਪਲ ਮੈਨੂੰ ਲੈ ਕੇ ਜਾਂਦੀ ਪਈ ਸੀ ਤੇ ਉੱਥੇ ਸਾਨੂੰ 4 ਕਮਰੇ ਤੋਂ ਅੱਗੇ ਵਧਣ ਲਈ ਸਾਨੂੰ ਘੱਟੋ ਘੱਟ 10 ਤੋਂ 15 ਮਿੰਟ ਲੱਗ ਗਏ ਹੋਣਗੇ ਕਿਉਂਕਿ ਬੱਚੇ ਇੱਕਦਮ ਆਪਣੀ ਮਨਪਸੰਦ ਟੀਚਰ ਨੂੰ ਦੇਖ ਕੇ ਬਾਹਰ ਆ ਕੇ ਗਲੇ ਲੱਗਦੇ ਪਏ ਸੀ ਤੇ ਮੇਰੀ ਪ੍ਰਿੰਸੀਪਲ ਨੇ ਵੀ ਮੈਨੂੰ ਕੰਪਲੀਮੈਂਟ ਕੀਤਾ ਕਿ ਤੇਰਾ ਰਿਲੇਸ਼ਨਸ਼ਿਪ ਬਹੁਤ ਵਧੀਆ ਹੈਗਾ ਤੇਰੇ ਸਟੂਡੈਂਟਸ ਦੇ ਨਾਲ। ਬਹੁਤ ਛੋਟੀ ਸੀ, ਮੇਰੇ ਟੀਚਰਸ ਜਦੋਂ ਪੜ੍ਹਾਉਂਦੇ ਸੀ ਤਾਂ ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਪੜ੍ਹਾਵਾਂ ਤੇ ਇੱਕ ਦਿਨ ਮੈਂ ਏਦਾਂ ਹੀ ਲਿਖਣ ਲੱਗੀ ਕਿ ਮੈਂ ਟੀਚਰ ਕਿਉਂ ਬਣਨਾ ਚਾਹੁੰਦੀ ਹਾਂ ਤੇ ਕੁਝ ਦੇਰ ਬਾਅਦ ਉਹ ਪੇਪਰ ਕਿਸੇ ਤਰ੍ਹਾਂ ਮੇਰੇ ਤੋਂ ਖੋਲਿਆ ਗਿਆ ਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਕੁਝ ਵੀ ਨਹੀਂ ਬਣ ਪਾਵਾਂਗੀ ਤੇ ਉਸ ਤੋਂ ਬਾਅਦ ਮੈਂ ਇਹ ਗੱਲ ਕਦੇ ਕਿਸੇ ਨੂੰ ਜ਼ਾਹਿਰ ਨਹੀਂ ਹੋਣ ਦਿੱਤੀ ਕਿ ਮੈਂ ਟੀਚਰ ਬਣਨਾ ਚਾਹੁੰਦੀ ਹਾਂ। ਥੋੜੇ ਸਮੇਂ ਬਾਅਦ ਜਦੋਂ ਇੱਥੇ ਆਏ ਤੇ ਮੈਨੂੰ ਇੱਥੇ ਇੱਕ ਬਹੁਤ ਪਿਆਰੇ ਆਪਣੇ ਟੀਚਰ ਮਿਲੇ ਜਿਹੜੇ ਕਿ ਮੈਨੂੰ ਵਾਰ-ਵਾਰ ਇਹੀ ਕਹਿੰਦੇ ਰਹਿੰਦੇ ਸੀ ਕਿ ਜਿਹੜਾ ਤੇਰਾ ਜੀ ਕਰਦਾ ਉਹ ਤੁਸੀਂ ਕਰ ਸਕਦੇ ਆ ਤੇ ਕਿ ਤੁਸੀਂ ਬਸ ਆਪਣੇ 'ਚ ਯਕੀਨ ਰੱਖਣਾ ਹੈ। ਤਾਂ ਫਾਈਨਲੀ ਕਾਫੀ ਸਾਲ ਉਹਨਾਂ ਨੂੰ ਜਾਣਨ ਤੋਂ ਬਾਅਦ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਟੀਚਰ ਬਣਨਾ ਚਾਹੁੰਦੀ ਹਾਂ ਤੇ ਉਸ ਤੋਂ ਬਾਅਦ ਮੇਰੀ ਖੁਆਬ ਦੀ ਜਰਨੀ ਸ਼ੁਰੂ ਹੋ ਗਈ। ਪੀਲ ਆਰਟ ਗੈਲਰੀ ਵਿੱਚ ਵੀ ਆਰ ਹਾਕੀ ਨਾਮ ਦੀ ਇੱਕ ਪ੍ਰਦਰਸ਼ਨੀ ਲਗਾਈ ਹੋਈ ਹੈ। ਇਸ ਵਿੱਚ ਕੈਨੇਡਾ ਦੀ ਹਾਕੀ ਅੰਦਰ ਘੱਟ ਗਿਣਤੀ ਭਾਈਚਾਰਿਆਂ ਦੇ ਤਜਰਬਿਆਂ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਦੇ ਜ਼ਰੀਏ ਹਾਕੀ ਦੇ ਇਤਿਹਾਸ ਵਿੱਚ ਨਸਲਵਾਦ ਅਤੇ ਵਿਤਕਰਿਆਂ ਦੇ ਮੁੱਦੇ ਨੂੰ ਵੀ ਛੂਹਿਆ ਗਿਆ ਹੈ। ਇਸ ਪ੍ਰਦਰਸ਼ਨੀ ਨੂੰ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ ਹੈ। So We Are Hockey is a small part of my
PhD research that looked at, questioning public history in hockey, public memory, who it is that we memorialize and who are our superstars and heroes. And there were a lot of people missing from things like the Hockey Hall of Fame. So how could we inject more color? How can we tell stories about racialized contributions to the game to fill it out and make it more comprehensive? Dr. Courtney Sito at the University of the Fraser Valley, the South Asian Studies Institute, the exhibit We Are Hockey, ਦਿਖਾਰੀ ਹਨ visible minorities ਦਾ ਤਜਰਬਾ ਹਾਕੀ ਵਿੱਚ। ਮਿਊਜ਼ੀਅਮ ਦੇ ਹਰੇਕ ਕੋਨੇ ਵਿੱਚ ਖਿਡਾਰੀ, ਕੋਚਸ ਅਤੇ ਹੋਰ ਚਿਹਰੇ ਹਨ ਜਿਨ੍ਹਾਂ ਨੇ ਸਪੋਰਟ ਵਿੱਚ ਹਿੱਸਾ ਲਿਆ। I am aware a lot of these players, but actually seeing them not on a page, not seeing them in a book, but actually seeing them up on a wall in a public space, it's really powerful. They assume that I am, because I'm white and because I'm a man, that I'm intimately connected with hockey culture, and I do know hockey culture, and that's why I know it needs to change. I know that the work has been put in by a lot of people for centuries to try and change it, and I have a privilege as a white man, and I can either use it to cover it up or I can use it to expose and bring attention to what hockey could be. It feels really good to be included in a hockey space. The times are changing, it seems, and hopefully this is kind of the best opportunity to get in on a new ground level to create a new future for hockey. I think we've seen a lot of troubling stories and narratives around the game. This is an opportunity to create a different tomorrow and be very conscious about it. 100 ਸਾਲ ਪਹਿਲਾਂ ਸ਼ੁਰੂ ਹੋਇਆ ਪੰਜਾਬੀ ਰੰਗਮੰਚ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਧੇੜ ਦੇਸ਼ ਪ੍ਰਦੇਸ਼ ਵਿੱਚ ਇੱਕ ਅਹਿਮ ਕੰਮ ਕਰ ਰਿਹਾ ਹੈ, ਪਰ ਬਦਲ ਰਹੇ ਤਕਨੀਕੀ ਅਤੇ ਡਿਜੀਟਲ ਯੁੱਗ ਵਿੱਚ ਇਸ ਦਾ ਭਵਿੱਖ ਕੀ ਹੈ ਜਾਂ ਬਦਲ ਰਹੇ ਤਕਨੀਕੀ ਅਤੇ ਡਿਜੀਟਲ ਯੁੱਗ ਵਿੱਚ ਇਸ ਦਾ ਕੀ ਹੱਲ ਹੋ ਸਕਦਾ ਹੈ। ਇਸ ਬਾਰੇ ਰੰਗਮੰਚ ਦੇ ਧਨੀ ਮੰਨੇ ਜਾਂਦੇ ਡਾਕਟਰ ਸਾਹਿਬ ਸਿੰਘ ਵੱਲੋਂ ਇਸ ਸੰਬੰਧੀ ਆਪਣੇ ਵਿਚਾਰ ਸਾਂਝੇ ਕੀਤੇ ਗਏ। 1913 ਦੇ ਵਿੱਚ ਸਟਾਰਟ ਹੋਇਆ। ਆਇਰਿਸ਼ ਲੇਡੀ ਨੋਰਾ ਰਿਚਰਡ ਨੇ ਆ ਕੇ ਪੰਜਾਬ ਦੇ ਵਿੱਚ ਲਾਹੌਰ ਦੇ ਵਿੱਚ ਆ ਕੇ ਥੀਏਟਰ ਸ਼ੁਰੂ ਕੀਤਾ, ਲੇਕਿਨ 100 ਸਾਲ ਦੇ ਵਿੱਚ ਅਸੀਂ ਇੰਨਾ ਵਿਕਾਸ ਜ਼ਰੂਰ ਕਰ ਲਿਆ ਕਿ ਅਸੀਂ ਬਾਕੀ ਭਾਸ਼ਾਵਾਂ ਦਾ ਜਿਹੜਾ ਇੰਡੀਆ ਦੇ ਵਿੱਚ ਥੀਏਟਰ ਹੈ ਅਸੀਂ ਉਹਦੇ ਨਾਲ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਇਸ ਵੇਲੇ। ਔਰ ਪੰਜਾਬੀ ਥੀਏਟਰ ਦੀ ਇੱਕ ਬਹੁਤ ਵੱਡੀ ਖਾਸੀਅਤ ਹੈ ਕਿ ਇਹ ਲੋਕਾਂ ਦੇ ਬਹੁਤ ਨੇੜੇ ਰਿਹਾ। ਇਹ ਪਹਿਲੇ ਦਿਨ ਤੋਂ, ਕਿਉਂਕਿ ਜਿਹੜਾ ਫਸਟ ਪਲੇ ਹੋਇਆ ਉਹੀ ਇਸ ਤਰ੍ਹਾਂ ਦਾ ਪਲੇ ਸੀ ਕਿ ਲੋਕਾਂ ਦੀਆਂ ਸਮੱਸਿਆਵਾਂ ਜਿਹਨਾਂ ਨੂੰ ਇਹ ਟੱਚ ਨਹੀਂ ਕਰਦੇ ਉਹਨਾਂ ਨੇ ਉਹ ਜਿਹੜਾ ਪਲੇ ਸੁਹਾਗ ਕੀਤਾ ਸੀ ਉਹਦੇ ਵਿੱਚ ਟੱਚ ਕੀਤਾ ਸੀ ਕਿ ਇੱਕ ਬੱਚੀ 7-8 ਸਾਲ ਦੀ ਬੱਚੀ ਹੈ, ਉਹਦਾ ਇੱਕ ਵੱਡੇ ਬੰਦੇ ਦੇ ਨਾਲ ਵਿਆਹ ਕਿਉਂ ਕਰ ਦਿੱਤਾ ਗਿਆ। ਸੋ ਉਹ ਇੱਕ ਤਰ੍ਹਾਂ ਨਾਲ ਬੀਜ ਬੀਜਿਆ ਗਿਆ ਸੀ ਕਿ ਪੰਜਾਬੀ ਰੰਗਮੰਚ ਨੇ ਲੋਕਾਂ ਦੀਆਂ ਸਮੱਸਿਆਵਾਂ ਨਾਲ ਜੁੜ ਕੇ ਰਹਿਣਾ। ਉੱਥੋਂ ਹੁਣ ਚੱਲਦੇ ਜਦੋਂ ਅਸੀਂ ਆਲੇ ਦੁਆਲੇ ਸਮਾਜ ਨੂੰ ਦੇਖਦੇ ਹਾਂ, ਸਮਾਜ ਦੀ ਪ੍ਰਭਜੋਤ ਜਿਹੜੀ ਸਪੀਡ ਹੈ, ਪੇਸ ਹੈ, ਉਹ ਬਦਲ ਗਈ ਹੈ। ਸਮਾਜ ਹੁਣ ਉਨਾ ਸਹਿਜ ਨਹੀਂ ਰਹਿ ਗਿਆ, ਕੰਪਲੈਕਸਿਟੀਜ਼ ਆ ਗਈਆਂ ਬਹੁਤ ਜ਼ਿਆਦਾ। ਉਹਨਾਂ ਕੰਪਲੈਕਸਿਟੀਜ਼ ਨੂੰ ਪੇਸ਼ ਕਰਨ ਲਈ ਥੀਏਟਰ ਨੂੰ ਵੀ ਬਦਲਣ ਦੀ ਲੋੜ ਸੀ ਕਿ ਥੀਏਟਰ ਨੂੰ ਇੰਨਾ ਟੈਕਨੀਕਲੀ ਰਿਚ ਕਰ ਦਈਏ, ਵਿਜ਼ੂਅਲੀ ਇੰਨਾ ਨੂੰ ਸਮਾਰਟ ਕਰ ਦਈਏ ਕਿ ਜਿਹੜੀ ਸਾਡੀ ਆਡੀਅנס ਹੈ ਉਹ ਵਿਜ਼ੂਅਲਸ ਦੇ ਨਾਲ ਵੀ ਇੰਗੇਜ ਹੋਵੇ। ਉਹ ਸਾਡੀ ਟੈਕਨੀਕ ਲਾਈਟਸ ਨੇ, ਸਾਊਂਡ ਨਾਲ ਖੇਡੀਏ, ਮਿਊਜ਼ਿਕ ਨਾਲ ਖੇਡੀਏ, ਨ੍ਰਿਤ ਨੂੰ ਪਾਈਏ ਵਿੱਚ, ਕਾਸਟਿਊਮਸ ਦਾ ਖਿਆਲ ਰੱਖੀਏ, ਸੈੱਟ ਡਿਜ਼ਾਈਨ ਦਾ ਖਿਆਲ ਰੱਖੀਏ, ਪ੍ਰੌਪਸ ਦਾ ਖਿਆਲ ਰੱਖੀਏ ਤਾਂ ਕਿ ਇੰਟਰਸਟਿੰਗ 1.5-2 ਘੰਟੇ ਲਈ ਤੁਸੀਂ ਥੀਏਟਰ ਕਰ ਰਹੇ ਹੋ, ਆਡੀਅנס ਇੰਗੇਜਡ ਰਵੇ, ਕੰਟੈਂਟ ਹੋਵੇ ਲੇਕਿਨ ਕੰਟੈਂਟ ਨੂੰ ਹੈਲਪ ਕਰਦੀ ਟੈਕਨੀਕ ਹੋਵੇ। ਸੋ ਉਹਦੇ 'ਚ ਅਸੀਂ ਕਾਫੀ ਵਿਕਸਿਤ ਹੋਏ ਹਾਂ, ਕਾਫੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਟੈਕਨੀਕਲੀ ਅਸੀਂ ਆਪਣੇ ਥੀਏਟਰ ਨੂੰ ਰਿਚ ਕਰ ਸਕੀਏ, ਕਿਉਂਕਿ ਸੁਸਾਇਟੀ ਵੀ ਜਿਹੜੀ ਹੈਗੀ ਆ ਟੈਕਨੋਲੋਜੀ ਦੇ ਬਹੁਤ ਨੇੜੇ ਜਾ ਚੁੱਕੀ ਹੈ। ਹਰ ਬੱਚਾ ਛੋਟੇ ਤੋਂ ਛੋਟਾ ਟੈਕਨੋਲੋਜੀ ਨੂੰ ਵਰਤਦਾ ਹੈ, ਨੈਟ ਨੂੰ ਦੇਖਦਾ ਹੈ, ਉਹਦਾ ਅਵੇਅਰਨੈਸ ਲੈਵਲ ਉਹ ਬਦਲਿਆ ਹੋਇਆ ਹੈ ਨਾ। ਮੈਂ ਉਹਨੂੰ ਐਂ ਤਾਂ ਨਹੀਂ ਕਹਿ ਸਕਦਾ ਕਿ ਉਹਦਾ ਗਿਆਨ ਵੱਧ ਗਿਆ, ਲੇਕਿਨ ਉਹਦੀ ਜਾਣਕਾਰੀ ਬਹੁਤ ਵੱਧ ਗਈ ਹੈ। ਉਸ ਜਾਣਕਾਰੀ ਨੂੰ ਗਿਆਨ 'ਚ ਟਰਾਂਸਫਾਰਮ ਕਰਨ ਲਈ ਹੁਣ ਲੋਕੀ ਸ਼ਾਇਦ ਰੰਗਮੰਚ ਨਾਲ ਨਹੀਂ ਜੁੜਨਗੇ, ਪਰ ਉਦੋਂ ਵੀ ਥੋੜੀ ਦੇਰ ਲਈ ਇੱਕ ਧੱਕਾ ਜਿਹਾ ਵੱਜਿਆ, ਲੇਕਿਨ ਉਸ ਤੋਂ ਬਾਅਦ ਲੋਕਾਂ ਨੂੰ ਇੱਕ ਸਮਝ ਆ ਗਿਆ ਕਿ ਤਾਜ਼ੀ ਚੀਜ਼ ਤਾਜ਼ੀ ਹੁੰਦੀ ਹੈ। ਜਿਹੜਾ ਲਾਈਵ ਆਰਟ ਹੈ ਉਹ ਲਾਈਵ ਆਰਟ ਹੀ ਹੁੰਦਾ। ਲੋਕੀ ਰੰਗਮੰਚ ਦੇਖਣ ਆਏ। ਹੁਣ ਵੀ ਜਦੋਂ ਮੋਬਾਈਲ ਦੇ ਉੱਤੇ ਲੋਕਾਂ ਦੇ ਬਹੁਤ ਸਾਰਾ ਆ ਗਿਆ, ਵੈਬ ਸੀਰੀਜ਼ ਉਹਨਾਂ ਨੂੰ ਅਵੇਲੇਬਲ ਹੈ, ਹੋਰ ਬਹੁਤ ਕੁਝ ਅਵੇਲੇਬਲ ਹੈ, ਤਾਂ ਵੀ ਮੈਂ ਹਾਲੇ ਵੀ ਦੇਖ ਰਿਹਾ, ਚਾਹੇ ਮੈਂ ਇੰਗਲੈਂਡ 'ਚ ਦੇਖਿਆ, ਚਾਹੇ ਇੰਡੀਆ 'ਚ ਦੇਖ ਰਿਹਾ, ਚਾਹੇ ਕੈਨੇਡਾ 'ਚ ਦੇਖ ਰਿਹਾ, ਲੋਕੀ ਆਉਂਦੇ ਨੇ, ਵੱਡੀ ਗਿਣਤੀ ਵਿੱਚ ਆਉਂਦੇ ਨੇ। ਇਸ ਕਰਕੇ ਮੈਂ ਸਮਝਦਾ ਜਿਹੜੀ ਰੰਗਮੰਚ ਦੀ ਸਪੇਸ ਹੈ ਉਹ ਇੱਕ ਆਪਣੀ ਅਲੱਗ ਸਪੇਸ ਹੈ। ਇਸ ਆਰਟ ਦੀ ਇੱਕ ਅਲੱਗ ਵੈਲਿਊ ਹੈ, ਇਸ ਦੀ ਆਪਣੀ ਇੱਕ ਅਲੱਗ ਕਦਰ ਹੈ, ਇਹਦਾ ਆਪਣਾ ਇੱਕ ਅਲੱਗ ਚਾਮ ਹੈ ਕਿ ਆਡੀਅנס ਪਰਫਾਰਮਰ ਨੂੰ ਲਾਈਵ ਸਾਹਮਣੇ ਪਰਫਾਰਮ ਕਰਦਿਆਂ ਦੇਖ ਰਹੀ ਹੈ। ਕੋਈ ਰੀਟੇਕ ਨਹੀਂ ਹੋ ਰਹੇ, ਕੋਈ ਇੱਧਰੋਂ ਉੱਧਰੋਂ ਨਹੀਂ, ਉਹ ਜੋ ਕੁਝ ਕਰ ਰਿਹਾ, ਜੋ ਬੋਲ ਰਿਹਾ, ਜੋ ਐਕਟ ਕਰ ਰਿਹਾ, ਜੋ ਮੂਵਮੈਂਟਸ ਕਰ ਰਿਹਾ, ਤੁਹਾਡੇ ਸਾਹਮਣੇ ਕਰ ਰਿਹਾ। ਐਂਡ ਆਫਟਰ ਦਾ ਪਰਫਾਰਮੈਂਸ ਤੁਸੀਂ ਉਸ ਨੂੰ ਜਾ ਕੇ ਮਿਲ ਵੀ ਸਕਦੇ ਹੋ, ਉਹਦੇ ਨਾਲ ਸਵਾਲ ਜਵਾਬ ਵੀ ਕਰ ਸਕਦੇ, ਗੱਲ ਵੀ ਕਰ ਸਕਦੇ ਹੋ। ਇਹ ਜਿਹੜਾ ਚਾਮ ਹੈ ਆਡੀਅנס ਨੂੰ, ਇਹਨੂੰ ਸਿਰਫ ਥੀਏਟਰ 'ਚੋਂ ਮਿਲਦਾ, ਹੋਰ ਕਿਤੋਂ ਨਹੀਂ ਮਿਲਦਾ। ਇਸ ਕਰਕੇ ਜਿੰਨੇ ਮਰਜ਼ੀ ਚੈਲੰਜਸ ਆ ਜਾਣ, ਉਹਨਾਂ ਚੈਲੰਜਸ ਨਾਲ ਜੂਝਣਾ ਤੇ ਉਹਨਾਂ ਚੈਲੰਜਸ ਦੇ ਵਿੱਚੋਂ ਆਪਣੇ ਤਰੀਕੇ ਨਵੇਂ ਕੱਢਣਾ, ਇਹੀ ਜ਼ਿੰਦਗੀ ਹੈ ਅਸਲ 'ਚ। ਸੋ ਵਰਲਡ ਨਿਊਜ਼ ਖਬਰਾਂ ਦੇ ਇਸ ਬੁਲੇਟਿਨ 'ਚ ਇੰਨਾ ਹੀ। ਦੇਸ਼ ਉਹਨਾਂ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਚੰਡੀਗੜ੍ਹ ਟਾਈਮ TV ਤੇ। ਧੰਨਵਾਦ।